أي لا مراي نانو ديتا جد تيرنا أي لا تري شون بيا ديتا. وآخري شعر أكِّي كملية واسطو نكلية وديا الهكواري شكل بخاوانج تكلو كد كي فاني got it.
ਕਰੇਗਾ ਮੁੱਠਾ ਚਾਚਾ ਮੇਰਾ ਜਾ ਤੂੰ ਗਤਿਆ ਲੈਗਾ ਨਾ ਲੱਗੀਆਂ ਨਿਕ ਲੱਗਣੀਆਂ ਸ਼ੌਕਾਂ ਮੈਨੂੰ ਬਾਲਿਆ ਹੁਆ ਉਹਦੀਆਂ ਇੱਕ ਟੁੱਟੀ ਵਜਦਾ ਸੁਣਿਆ ਨਾਰਾ ਤੋਟ ਗਈ ਹੈ ਯਾਰ ਨੂੰ ਪੋਤ ਮਲਕ ਦਿਆ ਹੋ ਮੁੱਠਵਾ ਥਾ ਦੇ ਦਿਨੀ ਮਾਇਣੀ ਲੋਕ ਡੋਲ ਨਾਲ ਦਿਆ
ਕਾ ਸਾਥ ਲਈਏ ਤੇਰੇ ਵਿਛੜ ਗਏ ਦੀ ਅਯੋ ਕੋਈ ਮਿਸਾਲ ਇਸਾ ਕੋਲ ਨਹੀਂ ਵਸ ਕੋਈ ਨਹੀਂ ਆਵਣਾ ਆਈ ਦਿਨੋ ਦੇਵਤਾ ਸਾਈਆਂ ਨਿੱਕੀ ਬਕੀਰ ਗਾਦ ਛਾ ਤੂੰ ਲਈਏ ਜੁਆਣਿਆ ਵੀੜੀ ਵੇਰੀ ਕਦੀ ਜਾਵੀ ਬਾਲ ਸਿਆਣਾ ਮੇਰੀਆਂ ਕਾਚ ਦੀਆਂ ਡੀਆਂ ਇਹਨਾਂ ਮਰੋੜ ਕੋਈ ਨੀ ਸਾਣਾ ਅਗਰ ਮੈਂ ਇਸੇ ਗੱਲੋਂ ਜੋਗ ਗਈਆਂ ਬਾਬੇ ਨੂੰ ਮਾਰ ਦਿਆ ਮੈਂ ਜਿਹੜ ਨੀ ਲਾਇਆ ਨਾਲ ਬਿਠਾਣਾ ਅਗਰ ਇਸੇ ਗੱਲੋਂ ਹੁਣ ਜੋਗ ਗਈਆਂ ਉਹ ਮਰਿੰਦੇ ਗੱਤੀ ਬੋਲੀਆਂ ਉਹ ਪਛਤਾਈ ਚੁਚਕਾਣੀਆਂ ਮੈਂ ਸਮੇਂ ਜੇਗ ਨਾ ਜਾਣਾ ਜਦੋਂ ਸਮਝਾਣ ਤੇ ਸੋਚਾਣ ਰੋਗੀ ਚਿੜੀਆਣੀਓ ਹੋਈਆਂ ਮੇਰੇ ਕੋਲ ਠੁਰ ਗਾਤ ਲਾਣਾ ਓਲੀ ਮਾਣ ਤੂੰ ਆਕਰਾ ਮਾਰਾ ਬਰਮਾਣੀਆ ਪਹਿਲੀ ਮਾਣ ਦੇ ਦੁਆਰ ਕਦੋਂ ਦਿੰਦਾ ਸਾਧ ਮੁਹਾਣਾ ਕੈਨੂੰ ਦੇਵੀਏ ਰੋਲ ਠੁਲਾਮੇ ਰਮਾਣੀ ਆਪ ਸੱਤਣ ਵਾਗ ਗਏ ਬਲੋਜ ਮੂਸਿਆਂ ਦਾ ਹੋਇਆ ਉਹ ਬੋਝ ਮਾਰਣ ਆਪ ਬਿਨਾਂ ਉਹਦੇ ਬੈਠੀਆਂ ਜਾਲ ਮੁਗਾਣਾ ਹੁਣ ਦੇ ਸਜਾਣ ਵਗ ਜਾਂਦੇ ਬੋਝਵਾਣ ਆਦੀਆਂ ਮੇਰੀਆਂ ਗਦੇ ਜੁਰਾਣਾ ਬੰਦਾ ਆਏ ਰਾਖੀ ਮੌਤ ਦੀ ਮਲੋਜ ਮੁਸਮਾਨਾ ਦੁਨੀਆਂ ਉੱਥੇ ਆਇਆ ਵਾ ਜਾਟਾ ਬਰਾਣਾ ਮੁੰਦੇ ਵੀ ਅੱਜ ਕੰਨਾ ਨਰਮਾਣੀਆਂ ਸੋਣ ਵਾ ਹੋਣਾ ਇਸਦੀਆਂ ਬੋਲੀਆਂ ਗੱਲੀ ਵਾਲੇ ਬਜੁਕਦੀ ਹੈ ਨੀ ਗਾਏ ਗੁੱਲੀ ਬਦੀ ਵੀ ਛੋੜਦੀ ਜਿਹੜੀਆਂ ਲੱਗਦਾ ਦੁਨੀਆਂ ਦਾ ਰੁਕਦੀ ਹੈ ਨੀ ਕਾਤ ਜੁਦਾਈ ਦਾ ਬੋਝ ਮਾਰਣ ਬਸ ਗੱਲ ਮਾਣ ਵੀ ਅਰਦਾ ਵੀ ਸਾਵਿਗਤ ਸੁਖਦੀ ਹੈ ਨੀ ਇਸ ਡਕੀਆਂ ਨੂੰ ਖੋਟੇ ਮਾਣ ਗਿਆ ਸੇ ਹਰ ਤੀਰ ਵਦੇ ਪਾਸ ਉਹ ਛੁੱਟਦੇ ਨੀ ਜਿੰਨਾ ਮੰਦੀਆਂ ਨੂੰ ਬੋਝ ਮਾਰੀਏ ਵੀੜ ਸਾਡੀਆਂ ਕੀ ਆਈਆ ਉਹ ਚਿੜੀਆਂ ਆਈਆਂ ਦੀਆਂ ਮਿੱਟੀ ਦੇ ਰੰਗ ਲੁਕਦੀ ਹੈ ਨੀ ਉਦੋਂ ਗਲੀਏ ਪਾਠ ਵਹਿੰਦਾ ਰਮਾਣੀਆ ਇਹਦੀਆਂ ਦੇ ਜੰਗਲ ਦੇ ਨਾਲ ਘੁੱਟਦੀ ਹੈ ਨੀ ਡਲਿਖਾ ਡੂਲ ਬੁੜੀਆ ਗਾਰਾ ਮਲੋਜ ਮੁਸਲਮਾਨ ਹੋਇਆ ਉਹ ਬੋਝ ਮਾਰਿਆ ਸ਼ੇਰ ਮੈਂ ਸ਼ਵੇ ਜਲਾਂ ਨੇ ਪਰਵਾਣੀਆਂ ਰੰਗ ਮੁਕਦੀ ਹੈ ਨੀ ਸ਼ਾਦੀ ਸਾਦੇ ਬੋਝਵਾਣੀ ਲਿਖੀਓ ਸੁਨਿਆ ਬੋਝਵਾਣਾ ਲਿਖਦਾ ਮੈਂ ਕੰਨੀ ਸੁਣ ਬੋਲੀਆ ਨੀਆ ਜਿਹੜੇ ਕਾਲ ਚਾਈ ਤਾਂ ਲੱਗਿਆ ਸਾਡੇ ਕਿਉਂ ਬੈਠੇ ਕਰਾਂ ਬੋਲੀਆ ਨੀ ਸਾਨੂੰ ਕੋਈ ਨਾਸਲ ਗੱਲਾਂ ਡਿਆੜੀਆਂ ਦੱਸਦੀਆਂ ਸਾਡੀ ਵਾਸਤੇ ਹੀਰੇ ਮੋਤੀ ਦਾ ਯਾਰ ਨੂੰ ਗਲੂੜ ਕਰਦੀ ਬੱਤੀਆਂ ਰਬੂਰੀ ਕੰਬਾਰੀਆਂ ਨੀਆ ਸਭ ਯਾਰ ਸਜਾਣੀ ਵੀ ਛੱਡ ਕੇ ਬਾਗ ਗਿਆ ਗਈ
مل سینا او ماں تے پیو دیاں جو جائے
ਆਪ ਗੱਲਾਂ ਆਪਣੀਆਂ ਕਾਰ ਖਾਂਜੀ ਮੇ ਆਪ ਪਰਾਂ ਦੇ ਵੀਏ ਛਾੜ ਫਰਾਈ ਆਪ ਜੋਸ ਦੇ ਤਗੀ ਔਲਾਦ ਗਵਾਡੂ ਆਪ ਮੰਜੀ ਉਸ ਦੇ ਦੀ ਬੱਲੀ ਹੋਈ ਜਦ ਮੈਨੂੰ ਆਸਿਰ ਵੇ ਦੇ ਗੁਜ਼ਰ ਗਈਆਂ ਸਾਲ ਛਿਮਾਈਆਂ ਆਪ ਘਰਾਂ ਆਲਿਆ ਓੜੀਓ ਗਰੀਬ ਆਗ ਜਾਮਣਾ ਜਾਨ ਵੱਲੀ ਫੁੱਲਾਂ ਤੇ ਆਈ ਆਪ ਇਹ ਸਿੱਖਾਂ ਦਾ ਹੋਇਆ ਜਿਹੜੀਆਂ ਡਾਕੇ ਆਪ ਉਹ ਮੇਰੇ ਬੱਗੂ ਚਾੜ ਗਈਆਂ ਮੈਨੂੰ ਪਹਿਲੇ ਪੂਰ ਟਪਾਈਆਂ ਆਪ ਆਜ ਦੀ ਗੇਰਾ ਭਵੀਂ ਰਾਹ ਫਰਾਣਾ ਆਪ ਹਜੇ ਰੁਬੇੜੀ ਚਾੜ ਦਸਾਂ ਆਪ ਇਹ ਤੇਰੀਆਂ ਪੱਲੋਂ ਦਸਾਂ ਬਾਰਾ ਮਲਾਈਆਂ ਵਾਂਗ ਉਦੜ ਦੀ ਰਾਹ ਗੜਿਆਂ ਦੇ ਕੰਨੀਆਂ ਪਈਆਂ ਵਾਲੀਆਂ ਛੱਡਿਆ ਰੰਗ ਵਟਾਈ ਨੀ ਆਪ ਕਾਈ ਕਰੇ ਸੋਰ ਉਡਾਉਂਦੀ ਆਪ ਉਹ ਜਿਹੜੇ ਤੋੜ ਬੂਹੇ ਮਿਲੇ ਨਾਈ ਨੀ ਆਪ ਉਹੀ ਆ ਮੇਰੇ ਸੌਦੇ ਆ ਉਹ ਜੋ ਦਿਆ ਨੀ ਆਪ ਸਜਣਾ ਵਿੱਚ ਪਰਦੇਸਾਂ ਦੀ ਮੁੜ ਸਸਤੇ ਜਾਂ ਮੋਲ ਵਿੱਚ ਆਈ ਨੀ ਆਪ ਤੁਹਾਡੇ ਮਾਰੇ ਨਸ ਮਰਦੇ ਆਪ ਉਹ ਨੂਰ ਦੀ ਨਾਈ ਮੈਨੂੰ ਇਨ ਪਾਸੇ ਤੀਰਾ ਮਰਾ ਸਾਡੀ ਜ਼ਰੀਨਾ ਨੀ ਪਿਆ ਉਹ ਸਾਤੂ ਗੱਲ ਕਿਹੜੀ ਤੂੰ ਮੁੜ ਮੁੱਖ ਛੁਪਾਈ ਨੀ ਆਪ ਕੁਵਾਰ ਵੀ ਸਿੱਖਦੀ ਦੇ ਆਪ ਮੱਥੇ ਲਾਣ ਕੇ ਲੱਗੇ ਆਇਆ ਚੰਗੀਆਂ ਵਿਖੀ ਜਿਹੜੇ ਲਾਣਾ ਭੁਕਾਈ ਨੀ ਨਾ ਮੇਰੇ ਨਾਲ ਦਿਆ ਸਹੀ ਆਇਆ ਰਲ ਕੇ ਚਲੀਏ ਗੱਡੀ ਪੀਰ ਸਿਆਲ ਸ਼ਰੀਫ ਦੇ ਦਾਰ ਤੇ ਚੱਲੀਏ ਆ ਪੀਰ ਪਠਾਨ ਦੇ ਰੰਗੀ ਹੋਣਾ ਔਲਾਦ ਜਿਨ੍ਹਾਂ ਨੂੰ ਬੱਲੀਏ ਆ ਉਸ ਦੇ ਦੋਖਾ ਦੂਰੋਂ ਜਾਂਦੇ ਹੋਈ ਜਿਸ ਚੋਖਟ ਪੀਰ ਅਮੀਰ ਦੀ ਬੱਲੀਏ ਆ ਹੁਣ ਗੰਦੀ ਨਸ਼ੀਨ ਪੀਰ ਸਿਆਲਾ ਖੋਲਾ ਜਿਸ ਦੀ ਗੱਲ ਦੁਨੀਆ ਦੀ ਆਈ ਹੱਲੀਏ ਆ ਉਹਨਾਂ ਅੱਗੇ ਪੀਰ ਮੇਰ ਲਿਸ਼ਾਨੂ ਬੋਲਾਈ ਓਏ ਗੱਲ ਪੀਰ ਸਿਆਲ ਦੀ ਆਈ ਖੱਲੀਏ ਸ਼ਾਦੀਣੀ ਆਲਿਆ ਤੈਨੂੰ ਮਰਦੀ ਪਈ ਪਈ ਆਈ ਸੰਗਤ ਨਾਲ ਹਮੀਦ ਦੇ ਰਲੀਏ ਇਲਾਜ ਪਾਲ ਦਿਹਾੜੀ ਅਸ਼ਾਰ ਦੇ ਮਿਲਸੀ ਦਿਲ ਮੇਰੇ ਨੂੰ ਹਜੇ ਤਸੱਲੀ ਹੈ ਲੱਗੀ ਹੋਈ ਦਾ ਡਾਇਆ
Yeah.
Thank you.
اشتركوا